ਦੋਵੇਂ ਲੀਵਰ ਥੱਲੇ ਆ, ਪਹਿਲਾ ਹਾਈ ਗੇਅਰ ਆ। स्वागत है दोस्तों तुहाडा अपने यूट्यूब चैनल रिस्पैक्ट फार्मर टीवी ते जी। काफ़ी टाइम बाद आपां आपदी काम कार दी वीडियो बनाउन लगे हैं ते गल्लां बातां करदे हैं। ये आपां लवाया जिहड़ा प्लेटफार्म इहदे बारे भी दसदे हां, भाव लवाया आप आपां नूं कितना खर्चा पिया ते एक थोड़ी जिही होर गल दसदा। वैसे तां सारे भरा पहलां तां ऐ कोई कच्चा कोठा नहीं रखदा, फिर अगला खड़का दड़का करके अंदर वड़दा अपना वेली जिहड़ा उह बीज दा छिट्टा देई जांदा। कल मोडे तो सप्प बह गया दे ये चोबर दे ये आया अंदर, मैं इधर नू लंघ गया नाल नू बी रखना आए सीगे बीजन वास्ते, वो तो डाई खिलारी जांदा सॉरी बी आखी है ना। तो जदों इत्थों आए खोलिया जिंदरा तो इत्थे सप्प कितें अंदर बैठा सी, तुहानू मैं दिखाउणा जिंदरा खोलां पहलां तां। मैं ये अपने कोले वाहन ठेके ते नहीं तां आपां पक्का करा दईए, जिहड़े भरा कहणगे पक्का कर लो कोठा वधीआ है ना, कोठे मतलब पक्के होने चाहीदे आ। तो सप्प मतलब इन्ना खड़का तो यह करता ही है तो उन्हें कोई गल नहीं गौली, जो ये इतने ए खोलता सीगा मतलब है ना, तो ये इतों खड़का होया इतने मोढ़े ते आ के इतों सीधी पहला इतने ये कान को सैं सैं हुई पूरी उन्हें आवाज दी ए फकारा मारा जिमें है ना मारदा सबनों पता भरावानू करके आ खोडा इतने ये वड़ गया। उदू बाद मोढ़े के उत्तों की लौंक के थले डिग पाया तो डाट निकल गए, वीडियो कट्टनी पैगी बाहर मोटरसाइकिल आ गया तो आ खुड च वड़ गया सप्प। मतलब मारन का तो साडा जत जा नहीं करया क्योंकि कोई सप्प नहीं मारिया हुंदा, मैं दबल देना हुंदा मारदा नहीं हुंदा, कह दिंदे उन्ने बाले टक्कर दे हैं सप्प आई तो है नहीं, इहदे च वी तेल होऊगा थोड़ा कता पिया तेल इत्थे आई पाओ चल ते इत्थे सीगा ना जवां नेट होर बजे मैं रात नूं ही ओही दी सीगा वड्डा ही बहुत सी आराम ना, छे फुट का सप्प सी अज पठे बच्च रह जाने अपने पेचकस है नहीं। ये वेख लो आ वीडियो बनाने के चक्कर चो काली चमूरों पीक कुटती तेल की एवरेज कढ़ी सी तो आ वेख लो हूँ नुकसान बहुत होंगे अपने वीडियो पिछे, लोग पैसा कमाते आप गवाने नहीं ब्रदर ये ना ये करड़ी बहुत नहीं फर्क पैना, टोल भी टूल भी हजे लाई हुई है आप इस तरह लाया भी ट्रैक्टर मक्की दे चार चूर पाउंदे जां गाइयां दे फार्म ट्रैक्टर जिहा बणा आउंदा निक्का पट्ठे वढ़न वाला ना, ते उहदे तों फिर आपां आ के ऐ मतलब लवाया इह अज वी कोई भरा अपना इह देख के गए ऐ देख के लवाया भी किसी का कुछ ठीक लगे अपन किसी का कुछ पर रलदा मिलता जहा करता भी कई भरावान ए नहीं लगे गा कला आह लगे वो मगराड़ नहीं लगे गा ये मगराड़ फिर आप जान के लाया नाल भी मिट्टी ये तो सीटी आते रेंदे टायर तो ना उन्ना टाइम खुला ही नहीं रहा यह जे ऐ लवाई ए तो बिना लवाई है तो फिर ये छोटा जहा रह जाता उन्हें पूरा लवाया कि इन्नी कुन्नी तेल वाली जिमें मोजना व्डा किन 30 लीटर वाला रख ला भावें एक थोड़ी जी कमी मैंने लगी है हूँ क्योंकि पहली बार लाया सी आ थोड़ा जिहा काम दे जां इहदे च थल्ले पत्ती पा के कस दे इहनू इह काम रहे सी इहनू रंग कराउणा हुण आपां इहदा थोड़ा जिहा कल ही हजे लै के आंदा ट्रैक्टर ते रंग कराउणा आपां 5 ग्राइयों करावांगे आ चिट्टे करावांगे मगराड़े ने इहने इहनू ब्लैक इहदे चैसी नाल दा करावांगे। जिहड़ा क्लच आ क्लच दे विच टोटे पाते इहदे च आपां लीवर च पहलां ही पाया सी, इह गेयर लीवर तां आपणा चल जूगा जी गाड़ा ही, ते जिहड़ा आह पी टी वाला लीवर आ वी इधरों वढ के ते इत्थे लाता ये वधिया सौखा लग जाता है। तो फिलहाल ये सीट आप बदलनी सी क्योंकि ये अगे पिछे करन वाली है नहीं गी करके ये चाह कल शहरों लिया के मौके पर पा देंगे भी एक करी आप ट्रैक्टर चलता करिए नहीं तो ऐ बह जाते जिम्मे टोए जे बह जाने ये आइशर दे कोई आ आइशर आखी ना सॉरी आटो वाले स्पेयर पार्ट तो मिले आ स्पेसर जे बॉश जे है कासे 100 दे आए ये 4-25 का एक आया तो सीट आ दूजी लानी है हूँ अगे पिछे करन वाली तो दूजी ता करके फिर 13 सीट आई टंग जी दी मतलब बैठन का बहुत वधिया अगे बहुत औखे चढ़ते ही हूँ चढ़ना उतरना सौखा बाकी खुला बहुत हो गया भी देख सकते
ਇੱਥੇ ਕੇਨੀ ਰੱਖ ਕੇ ਵੀ ਬੰਦਾ ਪਾਸੇ ਦੀ ਉੱਤਰ ਜਾਂਦਾ। ਇੱਕ ਇਹ ਜਿਹੜੇ ਪਹਿਲਾਂ ਮਾਡਲ ਆਏ ਆ ਜਿਵੇਂ ਨੀਲੇ ਢਿੱਡ ਵਾਲਾ ਹੋ ਗਿਆ ਜਾਂ ਇਹ ਹੋ ਗਿਆ ਹੈ ਨਾ ਸੈਂਟਰ ਗੇਅਰ, ਇਹਨਾਂ ਦੇ ਨਾ ਮਗਰਾੜ 2 ਇੰਚ ਘੱਟ ਹੈ, ਦੂਜਿਆਂ ਦੇ 2 ਇੰਚ ਬਾਹਰ ਨੂੰ ਹੈ, ਇਹਨਾਂ ਦੇ 2 ਇੰਚ ਭੀੜੇ, ਇਹ 33 ਇੰਚ ਹੈ, ਉਹ ਹੁੰਦੇ 35 ਇੰਚ ਦੇ ਨੇੜੇ। ਜਿਹੜੀ ਆਹ ਪੱਤੀ ਹੁੰਦੀ ਹੈ ਥੱਲੇ ਉਹ ਪੱਤੀ ਲੱਗੀ ਹੈ, ਉੱਥੋਂ ਪਤਾ ਲੱਗਦਾ ਹੁੰਦਾ ਆਮ ਹੀ ਆਪਾਂ ਨੂੰ ਦਿਖਦਾ ਉਹ ਪੱਤੀ ਚੌੜੀ ਹੁੰਦੀ ਹੈ। ਜਿਹੜੀ ਆਹ ਹੁੱਡ ਪੈਪ ਹੈ ਵੀ ਬਦਲਣੀ ਆਪਾਂ, ਆਹ ਹੁੱਡ ਪੈਪ ਕਦੇ ਨਾ ਲਾਓ ਜੀ, ਇਹ ਖੜਦੀ ਮਗਰਾੜਾਂ ਦੇ ਸਹਾਰੇ ਆ, ਇਹ ਆਪਦੇ ਸਹਾਰੇ ਨਹੀਂ ਖੜ ਸਕਦੀ, ਇਹਦੇ ਪੈਰ ਬਹੁਤ ਮਾੜੇ ਹੁੰਦੇ, ਜੇ ਬਣਾ ਕੇ ਵੀ ਲਾਓਗੇ ਉਹ ਗੱਲ ਨਹੀਂ ਮੰਨਦੀ। ਜਿਹੜੀ ਇੱਥੋਂ ਵਿੱਚ ਹੀ ਕੁੱਬ ਪਿਆ ਹੋਵੇ ਉਹ ਆਪਾਂ ਯੂ ਪੈਪ ਲਾਉਣੀ ਆ, ਹੁਣ ਬਦਲਾਂਗੇ ਇਹਨੂੰ, ਇਹ ਵੀ ਬਦਲਾ ਕੇ ਲਿਆਵਾਂਗੇ ਢਿੱਲੋਂ। ਤਾਂ ਜਿੱਥੋਂ ਅੱਗੇ ਆਪਾਂ ਵੀਡੀਓ ਪਾਈਆਂ ਉਹਨਾਂ ਦੀਆਂ ਵੀ ਆਸ਼ੇ ਉਸੇ ਟਰੈਕਟਰ ਮੋਡੀਫਾਈ ਕਰਦੇ ਕੋਟਕ ਪੂਰੇ, ਅਤੇ ਉਹਨਾਂ ਦੀਆਂ ਅੱਜ ਪੱਠੇ ਬੀਜਣੇ ਸੀ, ਪੱਠੇ ਬੀਜ ਕੇ ਹੁਣ ਇਹਨੂੰ ਇਦੂ ਬਾਅਦ ਛੱਡ ਕੇ ਆਉਣਾ। ਅਤੇ ਬਾਕੀ ਇਹਦੇ 'ਤੇ ਖਰਚਾ ਜਿਹੜਾ ਤੁਹਾਨੂੰ ਮੈਂ ਦੱਸ ਦਿੰਦਾ, 7000 ਦਾ ਤਾਂ ਪਹਿਲਾਂ ਮੈਂ ਤਾਂ ਤੁਹਾਨੂੰ ਦੱਸਾਂ ਵੀ ਚੌੜ ਚੌੜ 'ਚ ਹੀ ਜਾਵੜਿਆ, ਉਹ ਕਹਿੰਦਾ ਮੈਂ ਵਿਹਲਾ ਜੇ ਕੋਈ ਕਰਨੀ ਜੁਗਾੜ ਬਾਜੀ ਤਾਂ ਲਿਆ, ਅਤੇ ਮੈਂ ਲੈ ਗਿਆ ਇਹ। ਇਹਦੇ 'ਤੇ ਜਦੋਂ ਮੈਨੂੰ ਤਾਂ ਐਂ ਸੀ ਮੈਂ 5-4 ਹਜ਼ਾਰ 'ਚ ਚੱਲ ਲੱਗ ਜਾਣਗੇ ਲਵਾ ਲਿਆਉਣੇ, ਪਰ ਲੋਹਾ ਮਹਿੰਗਾ ਹੋਣ ਕਰਕੇ 6-6500 ਦਾ ਸਮਾਨ ਹੀ ਆਇਆ ਪਹਿਲੇ ਦਿਨ ਹੀ, ਫਿਰ ਨਾਟ ਨੂਟ ਆਏ, ਆ ਸ਼ੀਸ਼ਾ ਆਇਆ 500 ਦਾ, 400 ਸੀਆਂ ਦਾ, ਐਂ ਜਿਹੜਾ ਇਹ ਮੈਨੂੰ ਲੱਗਦਾ ਜੀ 12-13 ਹਜ਼ਾਰ ਰੁਪਏ 'ਚ ਪੈ ਗਏ। ਇਹਦੇ 'ਚ ਹੋਰ ਵੀ ਘੱਟ ਮੈਂ ਕੀ ਰੱਖਿਆ, ਚਾਦਰ ਮੈਂ ਹਲਕੀ ਲਵਾਈ ਹੈ, ਆਮ ਬੰਦੇ ਕਹਿੰਦੇ ਚਾਦਰ ਵੀ 10 ਗੇਜ ਲਾਉਣੇ ਆ, ਆਪਾਂ ਇਹਦੇ 'ਚ 12 ਗੇਜ ਚਾਦਰ ਲਾਈ ਵੀ ਹੈ, ਤਾਂ ਵੀ ਖਰਚਾ ਘੱਟ ਰਿਹਾ ਹੈ, ਅਤੇ ਨਹੀਂ ਹੋਰ ਮਹਿੰਗਾ ਹੋ ਜਾਣਾ ਸੀ, ਕੋਈ 2000 ਵੱਧ ਜਾਣਾ ਸੀ। ਅਤੇ ਬਾਕੀ ਬੰਦਾ ਲਿਆ ਜੀ, ਉਹਨੇ ਲੇਬਰ ਲੂਬਰ ਆਪਣੇ ਨਾਲ ਨਹੀਂ ਗਿਣੀ, ਮਤਲਬ ਹੈਗਾ ਹਜ਼ਾਰਾਂ ਦਾ ਕੰਮ, ਜਿਵੇਂ ਪਹਿਲਾਂ ਮੈਂ ਸੋਚਦਾ ਸੀ ਵੀ ਐਵੇਂ ਬਾਹਲੇ ਪੈਸੇ ਲੈਂਦੇ ਲੋਕ, ਪਰ ਪੈਸੇ ਲੱਗ ਜਾਂਦੇ ਵੀ। ਆਹ ਸਾਰੀਆਂ ਉਹਨੇ ਆਪ ਕੱਢੀਆਂ ਮੋਰੀਆਂ, ਇੱਥੇ ਤਾਂ ਮੈਂ ਇੰਨੀਆਂ ਕੀ ਕਢਾਂਗਾ ਮੈਂ, ਕਿਉਂਕਿ ਦਿਨ ਬਹੁਤ ਲੱਗੀ ਜਾਂਦੇ, ਮੈਂ ਛੱਡ ਯਾਰ ਤੂੰ ਹੋਰ ਕੰਮ ਵੀ ਕਰਨਾ, ਅਤੇ ਉਹਦੇ 'ਚ ਅਸੀਂ ਵਾਹਵਾ ਕੱਢੀਆਂ ਵੀ, ਇਹ ਵੀ ਜਮਾਂ ਵਧੀਆ ਬਣਾ ਦੇ। ਬਾਕੀ ਰੰਗ ਰੁੰਗ ਹੋ ਗਿਆ ਜਾਂ ਕੋਈ ਹੋਰ ਇਹਦੀ ਕਮੀ ਪੇਸ਼ੀ ਹੋਈ ਉਹ ਕੱਢਾਂਗੇ ਆਪਾਂ, ਉੱਥੇ ਲਖਵੀਰ ਤੋਂ 5 ਗਰਾਈ ਤੋਂ ਗੇਲਾ ਟਰੈਕਟਰ ਵਰਕਸ਼ਾਪ ਵਾਲਿਆਂ ਤੋਂ, ਉਹਨਾਂ ਤੋਂ ਹੀ ਆਪਾਂ ਪਹਿਲਾਂ ਇਹ ਮਗਰਾੜ ਰੰਗ ਕਰਾਏ ਸੀਗੇ, ਰੈਮ ਅਤੇ ਮਗਰਾੜ ਅਤੇ ਇੱਥੇ ਪਾਵਰ ਕਰਾਇਆ ਸੀ, ਅਤੇ ਇਹਦੇ 'ਤੇ ਊਂ ਵੀ ਸਾਰੇ 'ਤੇ ਪੁਹਾਰਾ 1 ਵੱਜਿਆ ਹੋਇਆ, ਠੀਕ ਹੈ। ਅਤੇ ਬਾਕੀ ਪੈਡਲਾਂ 'ਚ ਮੈਂ ਪੱਤੀ ਦੀ ਘਾਲੋਂ ਕਰ ਦਿੰਦਾ, ਜੇ ਜਿਹੜੇ ਸਹੀ ਬੰਦੇ ਕਰਦੇ ਉਹ ਤਾਂ ਆਪਦਾ ਸ਼ੌਂਕ ਨਾਲ ਕਰਦੇ, ਆਪਾਂ ਆਖਿਆ ਯਾਰ ਕੋਈ ਚੱਕਰ ਨਹੀਂ ਆਪਾਂ ਨੂੰ, ਅਤੇ ਤੂੰ ਬਸ ਜਿਹੜੀ ਪੱਤੀ ਲੈ ਕੇ ਆਉਂਦੀ ਸੀ ਇਹਨਾਂ ਵਾਸਤੇ ਉਸੇ ਪੱਤੀ ਦੇ ਹੀ ਪਵਾ, ਅਤੇ ਉਹ ਮੈਨੂੰ ਪੈਂਦਾ ਪੱਤੀ ਹੋਰ ਲੈ ਕੇ ਆਏ ਦੇ ਨਾਲ ਦੀ ਆਪਾਂ ਵਧੀਆ ਲਾਵਾਂਗੇ। ਅਤੇ ਬਾਕੀ ਵਧੀਆ ਹੋ ਗਿਆ ਰੇਸ, ਆ ਜਿਹੜੀ ਰੇਸ ਆਪਾਂ ਉਸੇ ਨਾਲੋਂ ਪੱਟ ਕੇ ਇਹ ਰੀਜਨਲ ਰੇਸ ਉਵੇਂ ਹੀ ਰੱਖ ਦੀ, ਅਤੇ ਜਿਹੜੇ ਉਹ ਪੈਰ ਸੀਗੇ ਮੈਸੀ ਵਾਲੇ ਉਹ ਲਾਹ 'ਤੇ ਨਾਲੋਂ, ਉਹ ਫਿਰ ਇੱਥੇ ਥਾਂ ਇੰਨਾ ਰੁਕ ਜਾਂਦਾ ਸੀ, ਉਹ ਵੀ ਲੱਗ ਸਕਦੇ ਜੇ ਲਾਉਣੇ ਹੋਣ ਤਾਂ। ਅਤੇ ਇਹ ਹੁਣ ਮਗਰਾੜਾਂ ਦੀ ਉਸੇ ਤਰ੍ਹਾਂ ਪੇਂਟ ਉੱਥੋਂ ਹੀ ਕਰਾ ਕੇ ਲਾਵਾਂਗੇ, ਆਪਾਂ ਨੂੰ ਪੈ ਜਾਂਦਾ 35-36 ਕਿਲੋਮੀਟਰ, ਅਤੇ ਉਹੀ ਕਰਾਵਾਂਗੇ, ਛਤਰੀ 100% ਬਦਲਾਂਗੇ, ਕਹਿੰਦਾ ਰੱਬ ਮਾਰ ਜੇ ਕੀ ਕਹਿਣਾ, ਡੈੱਕ ਅੱਜ ਆਪਾਂ ਉਹੀ ਧਰ ਲਿਆਂਦਾ, ਥਾਂ ਬਹੁਤ ਖੁੱਲ੍ਹ ਗਿਆ ਵੈਸੇ। ਅਤੇ ਜਿਹੜੇ ਲੈਫਟ ਵਾਲੇ ਲੀਵਰ ਆਪਾਂ ਨੂੰ ਥੋੜ੍ਹੇ ਜਿਹੇ ਚੱਕਣੇ ਪੈਣੇ ਆ, 13-1 ਕਰੀ ਮੈਂ ਚਲਾਈ ਚੱਲਣ ਦੇ ਜਿਵੇਂ ਹੈਗਾ, ਉਦੋਂ ਬਾਅਦ ਚੁਕਾਵਾਂਗੇ। ਅਤੇ ਹੁਣ ਪੱਠੇ ਪੁੱਠੇ ਬੀਜਣੇ ਆਪਾਂ, ਰੂਟਾਵੇਟਰ ਇਹਦੇ ਨਹੀਂ ਮਾਰਾਂਗੇ, ਉਹਦੇ ਮਗਰ ਹੀ ਮਾਰ ਲੈ, ਪਹਿਲਾਂ ਹਲ ਹੁਣ ਡਾਈ ਸੱਟ ਗਏ ਅਤੇ ਫਿਰ ਮਾਰ ਦਈਏ ਹਲ, ਪਹਿਲਾਂ ਤਾਂ ਪੀਕ ਹੋਈ ਸਿੱਧੀ ਕਿ, ਅਤੇ ਜਿਹੜਾ ਆਹ ਆਪਣਾ ਪੱਠਿਆਂ ਵਾਲਾ ਸਿਸਟਮ ਬਾਈ, ਇਹ ਸਾਡੇ ਵਾਹਣ ਥੋੜ੍ਹੇ ਜਿਹੇ ਮਤਲਬ ਸਿੱਲੇ ਰਹਿਣ ਵਾਲਾ ਕੰਮ ਹੀ ਹੈ ਵੀ ਪਾਣੀ ਉਤਲੇ ਨੇੜੇ ਆ, ਅਤੇ ਇਹ ਆਪਣਾ ਸੁਪਰ ਨੀਪੀਅਰ ਜਿਹੜੇ ਪੱਠੇ ਲਾਏ ਸੀ ਲਿਆ ਕੇ, ਇਹਦੇ 'ਚ ਤਾਂ 3 ਹਰੀਆਂ ਗੰਦ ਹੀ ਹੋਈ ਗਿਆ, ਅਤੇ ਇਹਨੇ ਕੋਈ ਮੈਨੂੰ ਖਾਸ ਨਹੀਂ ਲੱਗਿਆ, ਮਤਲਬ ਠੀਕ ਆ ਟਾਈਮ ਪਾਸ ਜਾਣੇ ਕਰਾਈ ਜਾਂਦਾ, ਪਰ ਓਡੀ ਗੱਲਬਾਤ ਹੈ ਨਹੀਂ ਗੀ। ਹੁਣ 3 ਹਰੀ ਹੋ ਗਿਆ ਮਗਰ ਬੀਜਣ ਹੀ ਨਹੀਂ ਦਿੱਤੇ ਰੱਬ ਨੇ, ਅਤੇ ਪੱਠਿਆਂ ਨੂੰ ਐਤ ਕੀ ਥੋੜ੍ਹਾ ਜਿਹਾ ਤੋਸ਼ੀ ਆਈ ਆ, ਮੂਹਰੋਂ ਇਸ ਤਰ੍ਹਾਂ ਲੱਗਦਾ, ਪਰ ਹੁਣ ਇਹਦੇ 'ਚ ਕਮੀ ਹੋਰ ਆ ਵੀ ਮੂਹਰੋਂ ਟਰੈਕਟਰ ਨੀਵਾਂ ਲੱਗਦਾ, ਮੂਹਰੋਂ ਖਾਲੀ ਜਿਹਾ ਲੱਗਦਾ, ਮਗਰੋਂ ਚੌੜਾ ਹੋ ਗਿਆ ਕੰਮ, ਇਹਦੇ 'ਤੇ ਆਪਾਂ ਨੂੰ ਉਹ ਲਾਉਣਾ ਪੈਣਾ, ਅਗਲੇ ਟਾਇਰ ਜਿੰਨਾ ਕਈਆਂ ਭਰਾਵਾਂ ਦੇ ਚੌੜੇ ਪਾਏ ਵੇ ਉਹ ਤਾਂ ਜਾਈਦਾ, ਆਪਾਂ ਥੋੜ੍ਹੇ ਵੱਡੇ ਪਾਵਾਂਗੇ ਟਾਇਰ, ਫੇਰ ਸੂਤ ਆਊਗਾ ਕੰਮ, ਐਂ ਇਹ ਭੀੜਾ ਜਿਹਾ ਲੱਗਣ ਲੱਗ ਗਿਆ ਮੂਹਰੋਂ, ਸਾਈਡ ਤੋਂ ਤਾਂ ਵਧੀਆ ਲੱਗਦਾ। ਚਲੋ ਠੀਕ ਹੈ ਜੀ, ਏਅਰ ਕਲੀਨਰ ਇਹਦੇ ਆਪਾਂ ਸੁੱਕਾ ਲਾਤਾ ਜੀ, ਮਤਲਬ ਇਹ ਜੋ ਟਰਬੋ ਲਾਈ ਆ ਅਤੇ ਇਹ ਹੁਣ ਆਮ 6 ਇੰਚ ਹੀ ਆਉਂਦਾ, ਇੱਥੋਂ ਤਾਂ ਮਿਲੇ ਨਹੀਂ ਸਾਡੇ ਮੁਕਤਸਰੋਂ, ਤਾਂ ਇਹ ਹੁਣ 8 ਇੰਚ ਹੀ ਲਿਆ ਕੇ ਲਾਇਆ ਜਿਹੜਾ ਰੀਜਨਲ ਆਉਂਦਾ ਇਹਨੂੰ, ਇਹ ਟਰਬੋ।
ਬੀ ਕੱਢੋ ਸੱਚ ਸਹੀ ਗੱਲ ਆ ਪਹਿਲਾਂ ਹਲ ਮਾਰ ਕੇ ਨਾ ਪਹਿਲਾ ਹਾਈ ਗੇਅਰ ਆ ਦੋਵੇਂ ਲੀਵਰ ਥੱਲੇ ਆ ਪਹਿਲਾ ਹਾਈ ਗੇਅਰ ਆ ਇਹ ਮੁੜਦੇ ਨਹੀਂ ਪਹਿਲਾਂ ਵਾਲੇ ਬਹੁਤ ਇਹਨਾਂ 'ਚ ਪ੍ਰੋਬਲਮ ਆਵੇ ਵੜੂਗਾ ਵਾਟਰ ਨਾ ਦਿਸੇ ਪਰ 1500 ਦੇ 1500 ਦੇ ਖੜਦੀ ਆ ਟ੍ਰੈਪ ਕੋਈ ਮਾਰੀ ਜਾਊਗਾ ਪਰ ਚੱਕਰ ਬਹੁਤ ਘੱਟ ਗਿਆ ਦੌੜ ਆਪਾਂ ਪਹਿਲੀ ਵਾਰੀ ਛੱਡਿਆ ਬਹੁਤ ਭਰਾ ਕਹਿਣਗੇ ਵੀ ਐਂ ਪੰਗੇ ਲੈਂਦੇ ਆਪਾਂ ਪਹਿਲੀ ਵਾਰੀ ਛੱਡ ਕੇ ਦੇਖਿਆ 1500 RPM ਤੇ ਵਧੀਆ ਕੰਮ ਕਰੀ ਜਾਂਦੀ ਟਰਬੋ ਪਹਿਲੇ ਹਾਈ 'ਚ ਨਹੀਂ ਅੱਗੇ ਮਰ ਜਾਂਦਾ ਹੁੰਦਾ ਇਹ ਟਰਬੋ ਦਾ ਫਰਕ ਹੈ ਜੀ ਅੱਗੇ ਤਾਂ ਚੱਲਦਾ ਹੀ ਨਹੀਂ ਗਾ ਮੇਰੇ ਭਾਰ ਨਾਲ ਟਰੈਕਟਰ ਖੜ ਜਾਂਦਾ ਤੁਰਨ ਸਲੈਪ ਮਾਰੀ ਜਾਂਦਾ ਵੇ ਪਰ ਕੋਈ 100 ਚੱਕਰ ਮਸਾਂ ਤੋੜਦੀ ਹੋਵੇ